ਲੈ ਦੇ ਜਿੱਥੇ ਜਾਮ ਚੱਕਾ ਕਰਦਾ ਜੱਟਾ ਸ਼ਰਿਆਮ ਤੂੰ ਤਾਂ ਧੱਕਾ ਕਰਦਾ ਜੱਟਾ ਸ਼ਰਿਆਮ ਤੂੰ ਤਾਂ ਧੱਕਾ ਕਰਦਾ ਜੱਟਾ ਸ਼ਰਿਆਮ ਤੂੰ ਤਾਂ ਤੁਹਾਡਾ ਸਾਡੇ ਚੈਨਲ ਤੇ ਇਸ ਵੀਡੀਓ ਨੂੰ ਲਾਈਕ ਕਰੋ, ਨਾਲ ਹੀ ਇਸ ਲਾਲ ਰੰਗ ਦੇ ਬਟਨ ਨੂੰ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਬੈਲ ਨੂੰ ਵੀ ਆਲ ਤੇ ਸੈੱਟ ਕਰੋ ਤਾਂ ਕਿ ਸਾਡੇ ਚੈਨਲ ਦੀਆਂ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ ਜੀ। ਤੋਂ ਪਹਿਲਾਂ ਤੇ ਆਪਾਂ ਮਾਫੀ ਮੰਗਣਾ ਚਾਹਾਂਗੇ ਕਿ ਬਹੁਤ ਟਾਈਮ ਹੋ ਗਿਆ ਆਪਣੇ ਚੈਨਲ ਤੇ ਟਰੈਕਟਰ ਮੋਟਰ ਰਿਲੇਟਡ ਵੀਡੀਓ ਆਈ ਨਹੀਂ ਹੈ। ਦੂਜਾ ਨੰਬਰ ਬਾਕੀ ਅੱਜ ਆਪਣੀ ਵੀਡੀਓ ਸੁਹਾਗੇ ਤੇ ਆ ਅਰਜੁਨ ਦੇ ਰਿਲੇਟਡ। ਬਾਕੀ ਅਰਜੁਨ ਥੋੜਾ ਬਹੁਤ ਮੋਡੀਫਾਈ ਹੋ ਚੁੱਕਿਆ ਤੇ ਥੋੜਾ ਬਹੁਤ ਰਹਿ ਗਿਆ, ਜਿਵੇਂ ਕਿ ਚੈਨਾ ਲੱਗ ਗਈਆਂ, ਅੱਗੇ ਬੰਪਰ ਲੱਗ ਗਿਆ ਵਾ, ਸਲੈਂਸਰ ਵਗੈਰਾ ਲੱਗ ਗਿਆ ਤੇ ਬਾਕੀ ਅਜੇ ਹੁੱਡ ਤੇ ਇਹਦੀ ਉਹ ਰਹਿ ਗਈ ਏ, ਡੈਕ ਲੱਗਣ ਵਾਲੀ ਰਹਿ ਗਈ ਏ। ਤੇ ਬਾਕੀ ਕਰਦੇ ਹਾਂ ਵੀਡੀਓ ਜੀ ਸ਼ੁਰੂ ਅੱਜ ਦੀ। ਮੈਂ ਆ ਗਿਆ ਗੀਰ ਬਣਾਤਾ ਰੂਪ ਹੈ ਅਰਜਨ ਦਾ ਅਡਾਉਂਡੀਅਰ ਤਕਨੀਕ ਨਵੀਂ ਤੇ ਟਰੈਕਟਰ ਵਰਜਨ ਦਾ ਨਵਾਂ ਇੱਕ ਇਸ ਨਵਾਂ ਇੱਕ ਪ੍ਰੀਤ ਆ ਗਿਆ ਨੀ ਆ ਥੋੜੀ ਥਾਂ ਵਿੱਚ ਮੁੜ ਜੇ ਮੈਸੀ ਤਾਈਓ ਛਾ ਗਿਆ ਨੀ ਆਪਣੇ ਸਿਰਾਂ ਦੇ ਉੱਤੋਂ ਆਪ ਬਣਿਆ ਗੱਭਰੂ ਨਾ ਬੁੱਕੇ ਕਿਸੇ ਹੋਰ ਸਿਰ ਤੇ ਉਹ ਲੋਕ ਕੰਮ ਕਰਦੇ ਸਕੀਮਾਂ ਨਾਲ ਨੀ ਅਸੀਂ ਕੰਮ ਕੱਢਦੇ ਆ ਜੋੜ ਸਿਰ ਤੇ ਆਓ ਟਾਈਮ ਨਹੀਂ ਉਹ ਬੀਬਾ ਸਾਡਾ ਡੰਡਾ ਚੱਲਦਾ ਮਾਰ ਤੂੰ ਨਦੀਆਂ ਨੂੰ ਅਸਮਾਨ ਦੀ ਪਾੜ ਕੇ ਛਾਤੀ ਰੱਖ ਦਊਂ ਰਾਹ ਦੇ ਰੋੜੇ ਜੋ ਬਣਦੇ ਧਰਤੀ ਦੇ ਫੁੱਟ ਅੰਦਰ ਤੱਕ ਦਊਂ ਉਹ ਹੋਇਆ ਮੁੱਢ ਤੋਂ ਹਾਲਾਤਾਂ ਨਾਲ ਲੜ ਕੇ ਮੇਰੇ ਹਾਲੇ ਜੰਮਿਆ ਨਹੀਂ ਸੂਰਮਾ ਜੋ ਕਰੂ ਮੈਨੂੰ ਚੇਜ਼ ਮੇਰੀ ਪਿੱਠ ਪਿੱਛੇ ਜਿਹੜੇ ਬਣਦੇ ਨੇ ਵੱਡੇ ਸੱਪ ਦੇਖੀ ਪੈਰਾਂ ਵਿੱਚ ਬੈਠੇ ਖੱਬੀ ਖਾਨ ਚੱਕਦੇ ਹੋ ਪੈਦਾ ਐਸੇ ਕਰਕੇ ਰਿਕਾਰਡ ਜਾਊਂਗਾ ਨਹੀਂ ਮੌਤ ਪਿੱਛੋਂ ਜਿਉਂਦੇ ਰਹਿਣਗੇ ਨਿਸ਼ਾਨ ਚੱਕਦੇ ਪੈਦਾ ਐਸੇ ਕਰਕੇ ਰਿਕਾਰਡ ਜਾਊਂਗਾ ਨਹੀਂ ਮੌਤ ਪਿੱਛੋਂ ਜਿਉਂਦੇ ਰਹਿਣਗੇ ਨਿਸ਼ਾਨ ਚੱਕਦੇ ਉਹ ਲੱਖਾਂ ਵਿੱਚ ਪੈਂਦੀ ਗੇਮ ਬੱਲਿਆ ਮਿੱਤਰਾਂ ਨੇ ਰੱਖੇ ਯੋਗ ਮਹਿੰਗੇ ਮੁੱਲ ਦੇ ਟਰੈਕਟਰਾਂ ਦੇ ਪੈਂਦੇ ਦੂਰੋਂ ਰਾਟ ਸੁਣਦੇ ਜਦੋਂ ਤਵੀਆਂ ਨੂੰ ਖਿੱਚੇ ਰੇਸ ਜੱਟ ਫੁੱਲ ਤੇ ਲੱਖਾਂ ਵਿੱਚ ਪੈਂਦੀ ਗੇਮ ਬੱਲਿਆ ਮਿੱਤਰਾਂ ਨੇ ਰੱਖੇ ਯੋਗ ਮਹਿੰਗੇ ਮੁੱਲ ਦੇ ਇੰਜਣਾਂ ਦੇ ਪੈਂਦੇ ਦੂਰੋਂ ਰਾਟ ਸੁਣਦੇ ਜਦੋਂ ਤਵੀਆਂ ਨੂੰ ਖਿੱਚੇ ਰੇਸ ਜੱਟ ਫੁੱਲ ਤੇ ਉਹ ਮਿੱਤਰਾਂ ਦੇ ਨਾਂ ਤੇ ਰਿਕਾਰਡ ਬੋਲਦੇ ਮੇਰੇ ਲੰਗੇ ਗਈ ਸਾਰੇ ਇੱਥੇ ਤੱਕ ਆਉਣ ਨੂੰ ਹੋਣੀ ਨਹੀਂ ਰੀਸ ਕਰੇ ਲੱਖ ਕੋਸ਼ਿਸ਼ਾਂ ਤੇਰੇ ਹੋਣਾ ਨਹੀਂ ਗਰੇਜ ਸਾਡੇ ਜਿੰਨਾ ਕਿਸੇ ਨੂੰ ਲਾਏ ਨੇ ਜੁਗਾੜ ਵੱਡੇ ਮਿੱਤਰਾਂ ਨੇ ਝੰਡੇ ਗੱਡੇ ਮਿਹਨਤਾਂ ਨਾ ਪਾਏ ਆਪ ਕਾਮ ਜੱਟ ਨੇ ਡਰ ਬੋਣੇ ਲਾਏ ਮੋਡੀਫਾਈ ਆ ਕਰਾਏ ਦੇਖ ਟੈਂਕੀਆਂ ਬਣਾਏ ਪੂਰੇ ਧੂੜਾ ਪੱਟਣੇ ਉੱਠਦੇ ਆ ਮੁਰੋਂ ਜਦੋਂ ਛੱਡ ਦੇ ਕਲੱਚ ਮੇਰੇ ਇਹਨਾਂ ਕੋਲੋਂ ਬਚ ਆਸਾਨ ਅੱਖਰੇ ਦੂਰੋਂ ਖੜਾ ਤੱਕ ਕੋਈ ਦੇਵੇ ਨਾ ਵੀ ਚੱਕ ਪੂਰੇ ਸਿਰੇ ਦੇ ਸ਼ਿਕਾਰੀ ਮੁੱਲ ਲੈਣ ਖਾਤਰੇ ਨਿਕਲਦੀ ਅੱਗ ਚੀਕਾਂ ਮਾਰਦਾ ਏ ਬਾਗੀ ਉੱਤੇ ਉੱਡਦੇ ਡਰਾਉਣ ਰੈਡ ਸ਼ੂਟ ਕਰਦੇ ਐਂਡ ਹੱਥ ਸਿਰਾ ਕੈਮ ਗਾਡਰ ਤੇ ਬੰਬ ਵੀਰੇ ਸਾਰੇ ਬੋਲ ਸਾਡੇ ਪੈਂਦੀ ਆ ਫਿਰ ਤੱਕ ਚੈਂਪੀਅਨ ਚੰਗਾ ਫਿਰ ਅਗਲੀ ਵਾਰੀ